सारे पंजाब वासियों को कि इस मान हॉस्पिटल दे विच अपने बच्चों नूं जां अपने घर वालियां नूं लैके ना आओ, क्योंकि इत्थे बंदा तुसीं सेहतमंद लैके आओगे पर लाश लैके जाओगे। ਸਾਨੂੰ ਡੈੱਡ ਬੋਡੀ ਦਾ ਸੌਦਾ ਕਰਨ ਲੱਗ ਪਿਆ, ਫਿਰ ਕਹਿੰਦਾ 2-4 ਲੱਖ ਰੁਪਈਆ ਮੇਰਾ ਪੈਂਡਿੰਗ, ਉਹ ਹੋਰ ਕਰਾਓ ਜਮਾ। ਅਸੀਂ ਕਿਹਾ ਇੱਕ ਹਫ਼ਤੇ ਦੇ ਵਿੱਚ ਹੀ 5.5 ਲੱਖ ਜਮਾਂ ਕਰਾ ਚੁੱਕੇ ਹਾਂ, ਬਿੱਲ ਇਹ ਨਹੀਂ ਦਿੰਦਾ, ਰਸੀਦਾਂ ਇਹ ਨਹੀਂ ਦਿੰਦਾ, ਮੈਡੀਕਲ ਸਮਰੀ ਪੇਸ਼ੈਂਟ ਦੀ ਇਹ ਨਹੀਂ ਦਿੰਦਾ, ਕਿਤੇ ਹੋਰ ਨਾ ਦਿਖਾ ਲਓ। ਪੁਲਿਸ ਨੂੰ ਅਸੀਂ ਫੋਨ ਕਰਦੇ ਨੇ, ਪੁਲਿਸ ਨਹੀਂ ਪਹੁੰਚੀ, ਡਾਕਟਰ ਨੇ ਫੋਨ ਕੀਤਾ, 2 ਗੱਡੀਆਂ ਆ ਗਈਆਂ ਪੁਲਿਸ ਦੀਆਂ। ਸਿਵਲ ਹਸਪਤਾਲ ਕਪੂਰਥਲਾ ਵਾਲੇ ਸਰ ਜਿਹੜੇ ਡਾਕਟਰ ਆ ਉਹ ਸਾਰੇ ਜਿਹੜੇ ਬੰਦਿਆਂ ਨੂੰ ਉਹ ਸਿਰਫ ਮਾਨ ਹਸਪਤਾਲ ਦਾ ਲਿਖਤੀ रेफर करते हैं। 5-10 मिनट की देरी हो गई जमा कराने के, कहता कहता तुम अपने मरीज नहीं हूँ वो लाश लै चो, ये डॉक्टर के वर्ड सी। तो इन्ह जे मुंडे कुट के घर के जोड़े बंदे कुट के तो उन्होंने इन्ना कुटिया सिविल हॉस्पिटल दाखिल कराने पे, गुंडे ही रिवालवर लैके हथियार लैके आए, उन्हें फड़ के पुलिस को फड़ाए तो पुलिस ने वह छड़ते। जलंधर शहर के जो इतने SSP आ SPD आ जो भी पुलिस अधिकारी आ IG अधिकार वेखो उन्हों की निगाह थले आ, हस्पताल सारे DC बैठा है, तो उन्होंने निगाह हेठ थले वेखो आ कुछ हो दिया। NTV देख रहे सारे दर्शकों का स्वागत है, मैं रवि गिल। जिमें कि कोरोना के मामले जिमें जिमें देश के वधते जा रहे हैं, उहदे नाल होस्पिटलों का भी विरोध होना शुरू हो गया, क्योंकि डॉक्टर वालों जो कि है पेशेंटा का ट्रीटमेंट नहीं सही किया तरीके नाल किया जा रहा। सो जलंधर के मान मेडिसिटी होस्पिटल के असी खड़े हैं। सो ये होस्पिटल पहले भी विवादा दे विच रहा है, क्योंकि इत्थे सारे जिन्हें भी है मिलट्री वाले लोग उन्होंने आन के इतने मेडिकल जो कि सरकार वालों फ्री किया गया वह इतने इलाज करवाते हैं। सो इन वालों बिल भी नहीं बनाए जा रहे, उस चीज़ का घपले की भी गलबात सामने आ रही है। सो अज किसान जथेबंदी वालों अज इतने विरोध किया जा रहा है। सो तुम देख सकते हो कि किसान जथेबंदियां इतने पहुँच चुकी ने, इन्हों भी गलबात करते हैं, इन्हों का पेशेंट का की हाल है, की नाम है। सत श्रीकाल जी। सत श्रीकाल। की मामला की है पूरा, कि इतने किहड़ा पेशेंट सीगा, की नाम सीगा उन्हां दा? साडा जिहड़ा पेशेंट ही, मैं सलविंदर सिंह जानिया किसान मजदूर संघर्ष कमेटी जिला प्रधान जलंधर, साडा पर 4-5 दिन हो गए इतने पेशेंट आया पसना अपने तो भमणा तो ओड़ा, वो चंगा भला तुर के आया तो इन्हां दे टेस्ट कराने आया, इन्हां धक्के ना जिहड़ा उन्हूं अंदर रख लिया, रख के उन्हूं जिहड़ा दाखिल कर लिया भी असीं जिहड़ा वा ये बीमार वा, जिहड़ा उन्हूं कोई बीमारी नहीं सी वो करके तो धक्के जिहड़ा आपदा इलाज चालू करना था। जो मुंडिया ने दसिया भी उन्होंने जिहड़ा बन छटिया बन के उन्हें कुड़ते मारते रहे, कुड़ते भी रहे तू रौला क्यों पाउना, तो तेन जिहड़ा इन्हां उन्होंने जिहड़ा उहदी मौत हो गई। अज उन्हूं जिहड़े मगर आए सी, मगर आए जिहड़े उहदे घर दे वारस, वो जो गए उन्हें कहा सानूं मिलाओ, असीं पैसे ले जांदे 6 लाख रुपया ले लिया ना भी उन्हूं मिलाओ, तो जो मिलने जाण लगे तो इन्हां उन्हां नूं भी कुटिया मारिया, तो वह इस टाइम पर वो सिविल हॉस्पिटल आ बौंसला, बौंसला वालों कटवाया गया। हाँ बौंसर आ, इन्हें रखे आ गुंडेगाड़ी, वो वेखो आ जड़ियाँ गड्डिया वा 3-1 नंबर दियाँ वा खड़ोतियाँ, आ मुंडिया ने नैट तो कढ़िया उन्होंने जिहड़ियां एक्टवा उन्होंने नंबर निकले आ, एक्टवा के नंबर निकले आ नैट से पा के सारा कुछ कढ़िया, तो इन्हें जोड़े वो मुंडे कुट के घर के जोड़े बंदे कुट के तो उन्होंने इन्ना कुटिया सिविल हॉस्पिटल दाखिल कराने पे, उन्हें रिपोर्ट आई आ। ये उस टाइम पर जोड़े पुलिस अधिकारी भी इतने पहुँच चुके ही तो उन्होंने हाजरी में इतने गुंडागर्दी हुई आ, पर पुलिस ने जोड़ा वो तो जी है कोई एक्शन ही लिया, तो जोड़े मगरले दरवाजे वो सारे क्ढे आ, ये नहीं पता भी हस्पताल के बैठे आ कि इन्हों कढ़ता वा। तुहानू लगता है कि डॉक्टर जो कि है पहले भी होस्पिटल विवादा के विच रहे, इत्थे पहले भी जो कि है आर्मी तो कोई पेशेंट आया सीगा उहदी डैथ हो चुकी सी, इन्होंने बॉडी देने तो मना किया सी, उदों भी इस होस्पिटल दे विच झगड़ा होया सीगा, डॉक्टर दा रवैया बड़ा रूडली सीगा, उन्होंने गालां कढ के बुला रहे सीगे, पेशेंट दे मरीजां नूं मिलन नहीं दिता जा रहा सी, उन्हां दा भी यही कहना सीगा कि पानी नहीं पीण दे लई दे रहे साडे पेशेंट नूं, असीं उहनूं जा के पानी पिलाया, उह कह रहा मैं 2 दिनां तों पानी नहीं पीता। हाँ जी, ये बहुत अगे भी मरीजां दे आया ही भेजना होया वो, पर डरते लोग चुप करके चल जाते रहे भी जिन्हें पैसे दिते कुट, अज अज इन्हें सिरा ही करता, अगे भी सिरा तो अगे भी करते, वेखो हस्पताल लोगों के इलाज वास्ते आ, जे इलाज सही करते तो गुंडागर्दी का तो रख रखने पेंदे, भी जिहड़े गैंगस्टर रखने पेंदे ना बाउंसर रखे आ, उन्हें तनखाह देंदे, उन्होंने गड्डियां देंदे आ, आ 4 गड्डियां इस टाइम पर मौजूद जिहड़ियां 1 नंबर दियां वा, वेखो ये जिहड़ा हस्पताल आ ये बुचड़खाना जी, ये इलाज वाला नहीं, ये इनू बुचड़खाना आख्या जाऊ, जिहड़ा कुट मार के जिहड़ा
ਮਰੀਜ਼ਾਂ ਨੂੰ ਮਾਰਿਆ ਜਾਂਦਾ ਜਿੱਥੇ ਉਹਨਾਂ ਦਾ ਇਲਾਜ ਕਰਨਾ। ਡਾਕਟਰਾਂ ਨੂੰ ਇੱਕ ਚੀਜ਼ ਹੈਗੀ ਆ ਕਿ ਡਾਕਟਰਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਮਰੀਜ਼ ਜ਼ਿਆਦਾ ਬਿਮਾਰ ਹੋ ਜਾਂਦਾ ਡਾਕਟਰ ਨੂੰ ਹੀ ਉਹਨੂੰ ਬਚਾਉਂਦਾ ਹੈ, ਉਹਨੂੰ ਇਸ ਕਰਕੇ ਰੱਬ ਦਾ ਦਰਜਾ ਦਿੱਤਾ ਗਿਆ। ਇੱਥੇ ਰੱਬ ਹੀ ਲੋਕਾਂ ਨੂੰ ਲੁੱਟੀ ਜਾ ਰਿਹਾ। ਬਿਲਕੁਲ, ਜਿਹੜਾ ਇਹ ਲੁੱਟਣ ਤੇ ਸਿਰਫ ਇਹ ਪੈਸੇ ਲੈ ਹੋ ਗਏ ਆ, ਇਹ ਸਿਰਫ ਆ ਬਿਲਡਿੰਗਾਂ ਖੜਿਆ ਕਰਨ ਨੂੰ ਤੇ ਆਪਦੇ ਪਰਿਵਾਰਾਂ ਦੇ ਘਰ ਭਰ ਨੂੰ। ਇਹਨਾਂ ਵੱਲੋਂ ਰੱਬ ਦਾ ਰੂਪ ਅੱਗੇ ਬਿਲਕੁਲ ਡਾਕਟਰ ਹੁੰਦੇ ਸੀ, ਪਰ ਜਿਹੜੇ ਇਹ ਹਿਸਾਬ ਨਾਲ ਹਾਲਾਤ ਵੇਖੇ ਆ, ਇਹਨਾਂ ਹਿਸਾਬਾਂ ਨਾਲ ਤੇ ਵੇਖ ਲਓ ਵੀ ਰੱਬ ਦਾ ਰੂਪ ਆ ਕੇ ਬੁੱਚੜਖਾਨਾ, ਅਸੀਂ ਤਾਂ ਬੁੱਚੜਖਾਨਾ ਆ ਸਕਦੇ ਹਾਂ। ਇਹਨਾਂ ਦੀ ਸਰਕਾਰ ਦੀ ਸੈਨਾ, ਪੁਲਿਸ ਪ੍ਰਸ਼ਾਸਨ ਦੀ ਸੈਨਾ, ਸਰਕਾਰ ਦੀ ਸੈਨਾ, ਜੇ ਇਹਨਾਂ ਨੂੰ ਡਰ ਹੋਵੇ ਤਾਂ ਜਿਹੜਾ ਇਹ ਜਿਹੜਾ ਗੁੰਡਾਗਰਦੀ ਇਹ ਕਦੀ ਵੀ ਨਹੀਂ ਹੁੰਦਾ। ਇਹਨਾਂ ਨੂੰ ਇਹ ਆ ਵੀ ਸਾਡੇ ਤੋਂ ਸਰਕਾਰ ਜਿਹੜੀ ਆ ਸਾਨੂੰ ਆਉਂਦੀ ਕੁਛ ਨਹੀਂ, ਅਸੀਂ ਆਪਦੀ ਮਰਜ਼ੀ ਨਾਲ ਜਿਹੜਾ ਗੁੰਡਾਗਰਦੀ ਕਰਦੇ। ਤੁਹਾਡੇ ਪੇਸ਼ੈਂਟ ਨੂੰ ਹੋਇਆ ਕੀ ਸੀਗਾ? ਥੋੜ੍ਹਾ ਜਿਹਾ ਢਿੱਲਾ ਸੀ ਉਹਦਾ ਕਰਕੇ ਵੀ, ਜੇ ਮਾੜਾ ਮੋਟੇ ਨੂੰ ਖੰਘ ਖੁੰਘ ਆਉਂਦੀ ਆ ਉਹ ਚੈੱਕ ਕਰਾਉਣ ਆ ਕੇ ਤਾਂ ਉਸੇ ਦੇ ਵਿੱਚ ਹੀ ਨਾ ਆਏ ਪਾ ਕੇ ਇਹਨਾਂ ਨੂੰ ਕਰੋਨਾ। ਹੁਣ ਆਜ ਟਾਈਮ 'ਤੇ ਜਦੋਂ ਮੌਤ ਹੋ ਗਈ ਆ ਉਹਨੂੰ ਕਰੋਨਾ ਕੀ ਜਾਂਦੇ ਕਰੋਨਾ ਹੋ ਗਿਆ। ਇਹ ਕਿੰਨੇ ਦਿਨਾਂ ਤੋਂ ਪੇਸ਼ੈਂਟ ਦਾਖਲ ਸੀਗਾ ਜਦੋਂ ਉਹਦੇ, ਜਦੋਂ ਉਹ ਹੋਸਪਿਟਲ 'ਚ ਆਇਆ ਉਦੋਂ ਕਰੋਨਾ ਨੂੰ ਸੀਗਾ ਕਿ ਨੈਗੇਟਿਵ ਰਿਪੋਰਟ ਸੀਗੀ ਕਿ ਪੋਜ਼ਿਟਿਵ ਸੀ? ਇਹ ਮੈਂ ਪੁੱਛ ਲੈਂਦਾ, ਪਤਾ ਨਹੀਂ ਚੈੱਕ ਕਰਾਇਆ ਕਿ ਨਹੀਂ ਕਰਾਇਆ, ਪਰ ਜਿਹੜੀ ਆ ਬਿਮਾਰ ਨਹੀਂ ਸੀ ਜ਼ਿਆਦਾ। ਜਿਹੜੀ ਖੰਘ ਆਉਂਦੀ, ਖੰਘ ਤਾਂ ਵੱਡੀ ਕੋਈ ਗੱਲ ਨਹੀਂ, ਆਮ ਹੀ ਜ਼ਿਆਦੀਆਂ ਪਹਿਲਾਂ ਬਿਮਾਰੀਆਂ ਹੈਗੀਆਂ, ਖੰਘ ਵੀ ਹੈਗੇ, ਬੁਖਾਰ ਵੀ ਚੜ ਜਾਂਦਾ, ਕਿੱਡੀ ਗੱਲ ਆ। ਇਹ ਥੋੜ੍ਹਾ ਵੀ ਉਹ ਕਰੋਨਾ ਹੀ ਬਣ ਗਿਆ, ਅਤੇ ਇਹਨਾਂ ਧੱਕੇ ਦਾ ਕਰੋਨਾ ਅੱਜ ਪਾਇਆ ਵਾ, ਉਦਣ ਦਾ ਕਰੋਨਾ ਨਹੀਂ ਪਾਇਆ। ਉਦਣ ਦਾ ਕੀ ਗਿਆ, ਸਹੀ ਆ, ਪੈਸੇ ਲਈ ਗਏ ਆ, ਅਤੇ ਅੱਜ ਜਦੋਂ ਗਏ ਆ ਅਤੇ ਉਦੋਂ ਧੱਕੇ ਨਾਲ ਉਹਨੂੰ ਆਪਣੇ ਕੁੱਟਿਆ ਵਾ, ਅਤੇ ਮੁੜ ਕੇ ਆਖਿਆ ਵੀ ਤੁਹਾਡਾ ਮਰੀਜ਼। ਜਿਹੜੇ 6 ਲੱਖ ਰੁਪਇਆ ਉਹਨਾਂ ਦੇ ਪਰਿਜਨਾਂ ਕੋਲੋਂ ਲੈ ਲਿਆ ਡਾਕਟਰ ਨੇ, ਉਹ ਚੀਜ਼ ਦਾ ਬਿੱਲ ਬੁੱਲ ਕੋਈ ਦਿੱਤਾ ਇਹਨਾਂ ਨੇ ਤੁਹਾਨੂੰ? ਬਿੱਲ ਹੁਣ ਲਿਆਏ ਸੀ 40,000 ਰੁਪਏ ਦਾ, ਅਤੇ ਜਦੋਂ ਆਖਿਆ ਵੀ ਇਹ 40,000 ਰੁਪਏ ਦਾ ਬਿੱਲ ਵਾ ਅਤੇ ਇਹ ਲਿਆ ਤਾਂ ਸਾਡੇ ਤੋਂ 6 ਲੱਖ ਰੁਪਇਆ ਵਾ, ਅਤੇ ਹੁਣ ਜਿਹੜਾ ਬਿੱਲ ਵਾਪਸ ਲੈ ਗਏ, ਇਹ ਗਲਤ ਹੋ ਗਿਆ, ਸਹੀ ਕਰਕੇ ਦਿੰਦੇ। ਇੰਨੀ ਜ਼ਿਆਦਾ ਪੁਲਿਸ ਫੋਰਸ ਇਹਨਾਂ ਨੇ ਸੱਦ ਲਈ ਆ, ਤੁਹਾਡੀ ਪੁਲਿਸ ਅਫਸਰਾਂ ਦੇ ਨਾਲ ਕੋਈ ਗੱਲਬਾਤ ਹੋਈ? ਸਾਡੇ ਆ ਪੁਲਿਸ ਅਫਸਰ ਕੁਛ ਨਹੀਂ ਹੋਈ, ਹੁਣ ਆਏ ਆ, ਅਸੀਂ ਇਹਨਾਂ ਨੂੰ ਆਖਿਆ ਵੀ ਆਹ ਗੱਡੀਆਂ ਜਿਹੜੀਆਂ ਕਬਜ਼ੇ 'ਚ ਲਓ, ਆ 4 ਗੱਡੀਆਂ ਇੱਕੋ ਨੰਬਰ ਦੀਆਂ, ਐਕਟਵਾ ਦੇ ਨੰਬਰ ਆਉਂਦਾ ਇਹਨਾਂ ਦੇ ਵਿੱਚ ਵੀ ਅਸਲਾ, ਫਿਰ ਇਹਨਾਂ ਨੂੰ ਇੱਕ ਅਸਲੇ ਵਾਲਾ, ਇਹਨੇ ਜਿਹੜੇ ਬੰਦੇ ਸੀ ਇੱਥੇ ਜਿਹੜੇ ਵਕੀਲ ਵੀ ਹੋਰ ਬੰਦੇ ਸੀ, ਉਹਨਾਂ ਜਿਹੜੇ ਗੁੰਡੇ ਸੀ ਰਿਵਾਲਵਰ ਲੈ ਕੇ ਹਥਿਆਰ ਲੈ ਕੇ ਆਏ, ਉਹਨਾਂ ਫੜ ਕੇ ਪੁਲਿਸ ਨੂੰ ਫੜਾਏ ਆ, ਅਤੇ ਪੁਲਿਸ ਨੇ ਉਹ ਛੱਡਤੇ ਜਿਨ੍ਹਾਂ ਦੇ ਟਾਈਮ 'ਤੇ ਪਿਸਤੌਲ ਅਤੇ ਰਫਲਾਂ ਫੜੀਆਂ। ਕੀ ਲੱਗਦਾ ਕਿ ਪੁਲਿਸ ਵਾਲੇ ਨੇ ਕਿਉਂ ਛੱਡੇ? ਕੋਈ ਪੋਲੀਟੀਕਲੀ ਪ੍ਰੈਸ਼ਰ ਸੀਗਾ ਕਿ ਇਹ ਵੱਡੇ ਲੋਕ ਨੇ ਕਿ ਡਾਕਟਰ ਦੀ ਉੱਪਰ ਵੱਡੇ ਅਫਸਰਾਂ ਦੇ ਨਾਲ ਬਣੀ ਹੋਣੀ ਆ? ਇਹ ਦੇਖੋ, ਚਾਹੇ ਉੱਤੋਂ ਪ੍ਰੈਸ਼ਰ ਆ ਅਤੇ ਚਾਹੇ ਪੁਲਿਸ ਨਾਲ ਮਿਲੀ ਭੁਗਤਾਂ ਨਾ, ਜੇ ਮਿਲੀ ਭੁਗਤ ਨਾ ਹੋਵੇ ਤਾਂ ਇਹਨਾਂ ਨੂੰ ਆ ਬਹਿਣ ਦੀ ਲੋੜ ਕੀ ਸੀ? ਇਹਨਾਂ ਨੂੰ ਨਿਆਂ ਮਿਲਣਾ ਸੀ, ਆ ਧਰਨਾ ਲਾਉਣ ਦੀ ਕੀ ਲੋੜ ਸੀ? ਹੁਣ ਜਿਹੜੇ ਲੋਕ ਅੱਧੀ ਆ ਰਹੇ ਆ, ਅਜੇ ਸੰਗਤ ਆ ਰਹੀ ਆ, ਹੁਣ ਇੱਥੇ ਆਣ ਕੇ ਪਤਾ ਲੱਗਾ ਅਤੇ ਹੁਣ ਤੁਰੀ ਆ ਪਿੰਡਾਂ ਤੋਂ, ਆ ਹਜ਼ਾਰਾਂ ਦੀ ਗਿਣਤੀ 'ਚ ਰਾਤ ਨੂੰ ਹੋਊਗਾ। ਚਾਹੇ ਉਹ ਜੇ ਪੁਲਿਸ ਨੇ ਨਾ ਕੀਤੀ ਕਾਰਵਾਈ, ਅਸੀਂ ਪੁਲਿਸ ਵੀ ਘੇਰਾਂਗੇ ਅਤੇ ਫਿਰ ਜਿਹੜਾ ਹਸਪਤਾਲ ਇੱਥੇ ਵੀ। ਤੁਸੀਂ ਪੁਲਿਸ ਅਫਸਰਾਂ ਨੂੰ ਇਹ ਨਹੀਂ ਕਿਹਾ ਕਿ ਜੇ ਕਾਰਵਾਈ ਕੋਈ ਗਰੀਬ ਬੰਦਾ ਹੁੰਦਾ ਉਹਦੇ ਉੱਤੇ ਤਾਂ ਝੱਟ ਕਾਰਵਾਈ ਕਰ ਦਿੰਦੇ, ਇਹ ਰਸੂਖਦਾਰ ਬੰਦੇ ਨੇ, ਇਹਨਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ? ਇਹਨਾਂ ਦੀਆਂ ਗੱਡੀਆਂ ਵੀ ਜੋ ਕਿ ਇੱਕੋ ਨੰਬਰ ਦੀਆਂ 4 ਹੀ ਗੱਡੀਆਂ ਖੜੀਆਂ ਨੇ ਸਾਰੀਆਂ, ਐਕਟਿਵਾ ਦਾ ਨੰਬਰ, ਉਹਦੀ ਵੀ ਕੰਪਲੇਂਟ ਦਿੱਤੀ ਤੁਸੀਂ? ਕੰਪਲੇਂਟ ਦਿੱਤੀ ਆਵੇ, ਦਿਖਾਇਆ ਇਹਨਾਂ ਨੂੰ ਕੱਢ ਕੇ, ਅਤੇ ਪਰ ਉਹ 'ਤੇ ਪੁਲਿਸ ਨੇ ਕੋਈ ਉੱਤੇ ਕੋਈ ਧਿਆਨ ਨਹੀਂ ਦਿੱਤਾ, ਚੁੱਪ ਕੇ ਉੱਥੇ ਵਾਪਸ ਚਲ ਗਏ। ਤੁਹਾਨੂੰ ਲੱਗਦਾ ਕਿ ਪੁਲਿਸ ਕੋਈ ਕਾਰਵਾਈ ਕਰੇਗੀ? ਇੰਨਾ ਕੁਛ ਹੋਣ ਦੇ ਬਾਵਜੂਦ ਤੁਸੀਂ ਅਸਲੇ ਦੇ ਨਾਲ ਬੰਦੇ ਪੁਲਿਸ ਨੂੰ ਫੜਵਾ ਦਿੱਤੇ, ਫਿਰ ਵੀ ਇਹਨਾਂ ਨੇ ਛੱਡ ਦਿੱਤੇ, ਆਸ ਹੈ ਕੋਈ ਪੰਜਾਬ ਪੁਲਿਸ ਦੇ ਉੱਤੇ? ਕੋਈ ਅਜੇ ਆਸ ਨਹੀਂ, ਕੋਈ ਆਸ ਨਹੀਂ ਗੀ, ਆਸ ਉਹ ਹੀ ਆ ਅਸੀਂ ਫਿਰ ਸੰਗਤ ਸ਼ਘਰ ਜਿਹੜਾ ਸ਼ਾਂਤਮਈ ਸ਼ਘਰ ਚੱਲੂਗਾ, ਚਾਹੇ ਸਾਨੂੰ ਜਿੰਨਾ ਮਰਜ਼ੀ ਲੰਮਾ ਜਾਣਾ ਪਵੇ, ਅਸੀਂ ਲੜਨ ਨੂੰ ਤਿਆਰ। ਜਦੋਂ ਇਹਨੂੰ ਨਿਆਂ ਮਿਲੂਗਾ, ਉਹ ਇੱਕ ਉਹਨਾਂ ਦੇ ਕਾਰਵਾਈ ਹੋਊ, ਇੱਕ ਆ ਗੱਡੀਆਂ ਪਹੁੰਚ ਹੋਣਗੀਆਂ, ਇੱਕ ਗੈਂਗਸਟਾਰਾਂ ਦਾ ਪੁੱਛਿਆ ਜਾਊ ਵੀ ਗੈਂਗਸਟਾਰ ਇਹ ਹਸਪਤਾਲ 'ਚ ਕਾਹਤੋਂ ਰੱਖੇ ਜਾਂਦੇ ਆ, ਇਹ ਲੋਕਾਂ ਨੂੰ ਲੁੱਟਣ ਵਾਸਤੇ ਰੱਖੇ ਜਾਂਦੇ, ਇਹ ਪੁਲਿਸ ਦੀ ਸ਼ਾਇਦ ਨਿਗਰਾਨੀ ਦੇ ਹੇਠ ਆ। ਵੇਖੋ ਜਲੰਧਰ ਸ਼ਹਿਰ ਦੇ ਵਿੱਚ ਜੋ ਇੱਥੇ SSP ਆ, SPD ਆ, ਜੋ ਵੀ ਪੁਲਿਸ ਅਧਿਕਾਰੀ ਆ, IG ਤੱਕ ਆ, ਵੇਖੋ ਉਹਨਾਂ ਦੀ ਨਿਗਾਹ ਥੱਲੇ ਆ ਹਸਪਤਾਲ ਸਾਰੇ, DC ਬੈਠਾ ਇੱਥੇ, ਉਹਨਾਂ ਦੀ ਨਿਗਾਹ ਹੇਠ ਥੱਲੇ ਵੇਖੋ ਆ ਕੁਛ ਹੁੰਦਿਆ ਅਤੇ ਪਾਸੇ ਕੀ ਹੋਊਗਾ। ਸਿਹਤ ਮੰਤਰੀ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਹੈ ਕਿ ਜਿਹੜੇ ਹੋਸਪਿਟਲਾਂ ਦੇ ਵਿੱਚ ਮਰੀਜ਼ਾਂ ਨੂੰ ਇਲਾਜ ਦੌਰਾਨ ਮੌਤ ਹੁੰਦੀ ਹੈ ਜਾਂ ਉਹਨਾਂ ਦੇ ਪਰਿਜਨਾਂ ਦੇ ਨਾਲ ਕੁੱਟਮਾਰ ਹੁੰਦੀ ਆ, ਉਹਨਾਂ ਦੇ ਉੱਤੇ ਕਾਰਵਾਈ DC ਸਾਹਿਬ ਕਰ ਸਕਦੇ ਨੇ। ਜਲੰਧਰ ਦੇ ਇੱਕ ਹੋਸਪਿਟਲ ਦੇ ਉੱਤੇ ਕਾਰਵਾਈ ਹੋਈ ਆ, ਤੁਹਾਨੂੰ ਲੱਗਦਾ ਕਿ ਤੁਸੀਂ DC ਸਾਹਿਬ ਨੂੰ ਨਾਲ ਵੀ ਗੱਲਬਾਤ ਕਰੀਓ, ਕੀ ਪਤਾ ਕਿ ਸ਼ਾਇਦ DC ਸਾਹਿਬ ਵੀ ਕਾਰਵਾਈ ਕਰਦੇ ਨੇ? ਦੇਖੋ ਚਲੋ ਅਸੀਂ ਕਨੈਕਟ ਕਰਾਂਗੇ, ਅਜੇ ਕਨੈਕਟ ਕਰਾਂਗੇ, ਅਸੀਂ ਧਰਨੇ 'ਤੇ ਬੈਠੇ ਹਾਂ, DC ਸਾਹਿਬ ਆਉਣਗੇ, SSP ਆਇਆ, SPD ਆਇਆ, ਡਿਪਟੀ ਸਾਹਿਬ ਆਏ ਆ, ਇਹ ਆਪੇ ਉੱਤੋਂ ਤੱਕ ਇਹਨਾਂ ਗੱਲ ਪਹੁੰਚਾਈ ਆ। ਵੇਖੋ ਅਜੇ ਤੱਕ
इतने तीन चार तीन ढाई तीन बजे की गल आ अजे तक जोड़ा कोई अधिकारी आ एस एस पी आ चाहे डी सी आ ए डी सी आज तक कोई नहीं पहुंचा भी इन्होंने एक्शन लेना चाहिए तो वो अज तक कोई इन्ह तक एक्शन लैन तो पेशेंट की डेड बॉडी देने तो भी मना किया जा रहा। हाँ बिल्कुल मना किया जा रहा अजे बिल्कुल अंदर आ मना किया जा रहा जो उन्होंने बाहर नहीं कहते डॉक्टर अजे नहीं दे रहे ਕਿਹੜੀ ਗੱਲੋਂ ਨਹੀਂ ਦੇ ਰਹੇ ਕਿਉਂਕਿ ਬਿੱਲ ਵੀ ਤੁਸੀਂ ਪੂਰਾ ਬਿੱਲ ਵੀ ਦੇਤਾ ਸਾਰਾ ਕੁਝ ਦੇਤਾ ਤੇ ਵੇਖੋ ਅਜੇ ਉਹਦਾ ਕਰਕੇ ਜ਼ਿਆਦਾ ਸਾਨੂੰ ਕਰਨਾ ਪਿਆ ਵੇਖੋ ਅਜੇ ਡੈੱਡ ਬੋਡੀ ਦੇ ਰਹੇ ਪੈਸੇ ਵੀ ਲੈ ਲਏ ਤੇ ਬਿੱਲ ਵੀ ਦੇਤਾ ਤੇ ਡੈੱਡ ਬੋਡੀ ਵੀ ਇਹਨੇ ਨਹੀਂ ਦੇਣੀ ਤੇ ਨਾ ਜੋ ਪੇਸ਼ੈਂਟ ਦੀ ਅੰਦਰ ਡੈਥ ਹੋ ਚੁੱਕੀ ਹੈ ਉਹਨਾਂ ਦੇ ਪਰਿਜਨ ਮੌਜੂਦ ਹੈ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਮਾਮਲਾ ਕੀ ਸੀਗਾ ਪੂਰਾ ਕਿ ਜਿਸ ਟਾਈਮ ਫਸਟ ਡੇ ਤੁਸੀਂ ਲੈ ਕੇ ਆਏ ਕਿਸ ਦਿਨ ਲੈ ਕੇ ਆਏ ਸੀ ਉਹਨਾਂ ਨੂੰ ਕੀ ਕੰਡੀਸ਼ਨ ਕੀ ਸੀ ਕਿ ਆਉਣ ਤੋਂ ਪਹਿਲੇ ਉਹਨਾਂ ਦੀ ਤੁਸੀਂ ਬਾਹਰੋਂ ਕਿਤੇ ਰਿਪੋਰਟ ਕਰਾਈ ਸੀਗੀ ਕਰੋਨਾ ਪੋਜ਼ਿਟਿਵ ਦੀ ਜਾਂ ਨੈਗੇਟਿਵ ਦੀ ਰਿਪੋਰਟ ਹੋਵੇ ਤੁਹਾਡੇ ਕੋਲ ਸਰ ਐਕਚੁਅਲੀ ਨਾ ਪੇਸ਼ੈਂਟ ਥੋੜ੍ਹਾ ਜਿਹਾ ਬਿਮਾਰ ਹੋਇਆ ਸੀਗਾ ਤੇ ਅਸੀਂ ਸਿਵਲ ਹਸਪੀਟਲ ਕਪੂਰਥਲੇ ਤੋਂ ਕਰਵਾਇਆ ਸੀਗਾ ਉਹਨਾਂ ਦਾ ਟ੍ਰੀਟਮੈਂਟ ਉਹਨਾਂ ਨੇ ਜਿੱਦਾਂ ਰੂਟੀਨ ਦੇ ਵਿੱਚ ਉਹਨਾਂ ਦਾ ਕਰੋਨਾ ਦਾ ਟੈਸਟ ਜਿਹੜਾ ਕਰਨਾ ਸੀਗਾ ਉਹਨਾਂ ਨੇ ਕੀਤਾ ਆਰਟੀਪੀਸੀਆਰ ਰੈਪਿਡ ਵੀ ਕੀਤਾ ਕਰੰਟ ਵੀ ਕੀਤਾ ਉਹ ਸਾਰੇ ਕਰਨ ਤੋਂ ਬਾਅਦ ਸੈਚਰਡੇ ਸਾਨੂੰ ਰਿਪੋਰਟ ਉਹਨਾਂ ਦੀ ਆ ਗਈ ਸੀਗੀ ਕਿ ਨੈਗੇਟਿਵ ਹੈਗੀ ਆ ਤਾਂ ਰਿਪੋਰਟ ਮੈਂ ਤੁਹਾਨੂੰ ਦਿਖਾ ਦਿੰਦਾ ਅਤੇ ਐਸ ਐਚ ਡੀ ਦੀ ਰਿਪੋਰਟ ਆ ਜੀ ਉਹਨਾਂ ਦੀ ਜਿਹੜੀ ਨੈਗੇਟਿਵ ਆ ਗਈ ਸੀਗੀ ਜਿਸ ਦਿਨ ਅਸੀਂ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਉਸ ਦਿਨ ਇਹਨਾਂ ਨੇ ਉਹ ਰਿਪੋਰਟ ਮੰਨਣ ਤੋਂ ਮਨਾ ਕਰ ਦਿੱਤਾ ਸੀਗਾ ਕਿ ਅਸੀਂ ਇਹ ਰਿਪੋਰਟ ਐਡਮਿਸੀਬਲ ਨਹੀਂ ਹੈਗੀ ਅਸੀਂ ਆਪਣੀ ਰਿਪੋਰਟ ਨਵੀਂ ਕਰਾਂਗੇ ਨਹੀਂ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਅਸੀਂ ਟੈਸਟ ਪਹਿਲੇ ਕਰਵਾ ਚੁੱਕੇ ਨੈਗੇਟਿਵ ਰਿਪੋਰਟ ਹੈ ਰਿਪੋਰਟ ਨੈਗੇਟਿਵ ਵੀ ਉਹਨੂੰ ਪ੍ਰੋਵਾਈਡ ਕਰਵਾਤੀ ਸੀ ਉਹ ਕਹਿੰਦੇ ਵੀ ਅਸੀਂ ਆਪਣੇ ਲੈਵਲ 'ਤੇ ਨਵਾਂ ਟੈਸਟ ਕਰਨਾ ਅਸੀਂ ਇਹਨਾਂ ਨੇ ਟੈਸਟ ਕਰਨ ਤੋਂ ਬਿਨਾਂ ਉਹਨੂੰ ਸਾਡੇ ਪੇਸ਼ੈਂਟ ਨੂੰ ਕਰੋਨਾ ਵਾਰਡ ਜਿਹੜਾ ਇਹਨਾਂ ਦਾ ਬਣਾਇਆ ਹੋਇਆ ਉਹਦੇ ਵਿੱਚ ਸ਼ਿਫਟ ਕਰਤਾ ਜਦਕਿ ਇਹਨਾਂ ਨੇ ਰਿਪੋਰਟ ਅਸੀਂ ਨੈਗੇਟਿਵ ਦਿੱਤੀ ਸੀ ਕਰ ਸਕਦੇ ਬਟ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸੈਚਰਡੇ ਦੇ ਰਹਿ ਕੇ ਕੱਲ੍ਹ ਸ਼ਾਮ ਤੱਕ ਸਾਨੂੰ ਬਿਲਕੁਲ ਵੀ ਮਿਲਣ ਨਹੀਂ ਦਿੱਤਾ ਪੇਸ਼ੈਂਟ ਨੂੰ ਪੈਸੇ ਲਈ ਜਾ ਰਹੇ ਮੈਡੀਸਿਨ ਦੇਈ ਜਾ ਰਹੇ ਪੈਸੇ ਲਈ ਜਾ ਅਸੀਂ ਉਹਨਾਂ ਨੂੰ ਦੇ ਰਹੇ ਵੀ ਕੰਡੀਸ਼ਨ ਇਸ ਕੰਡੀਸ਼ਨ ਕੀ ਆ ਅਸੀਂ ਪੇਸ਼ੈਂਟ ਦੀ ਕੰਡੀਸ਼ਨ ਦੇਖਣਾ ਚਾਹੁੰਦੇ ਹਾਂ ਪਰ ਪੇਸ਼ੈਂਟ ਦੀ ਕੰਡੀਸ਼ਨ ਸਾਨੂੰ ਉਹਨਾਂ ਨੇ ਬਿਲਕੁਲ ਨਹੀਂ ਦੇਖਣ ਦਿੱਤੀ ਉਸ ਤੋਂ ਬਾਅਦ ਜਦੋਂ ਅਸੀਂ ਕੱਲ੍ਹ ਕਾਫੀ ਬਹਿਸਣ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਵਾਰੀ ਪੇਸ਼ੈਂਟ ਨਾਲ ਤਾਂ ਮਿਲਾਓ ਫਿਰ ਪੇਸ਼ੈਂਟ ਨਾਲ ਮਿਲਾਇਆ ਗਿਆ ਪੇਸ਼ੈਂਟ ਨੇ ਵੀ ਸਾਨੂੰ ਇਹ ਕਿਹਾ ਵੀ ਮੇਰੇ ਨਾਲ ਅੰਦਰ ਜਿਹੜੀ ਆ ਵਾਰਡ ਦੇ ਵਿੱਚ ਕੁੱਟਮਾਰ ਵੀ ਕੀਤੀ ਜਾਂਦੀ ਜਦੋਂ ਮੈਂ ਕਿਸੇ ਗੱਲ ਦਾ ਇਤਰਾਜ਼ ਕਰਦਾ ਜਾਂ ਕੁਛ ਮੰਗਦਾ ਹਾਂ ਉੱਥੇ ਵਾਰਡ ਦੇ ਵਿੱਚ ਉਹਨੂੰ ਬੰਨ ਕੇ ਰੱਖਿਆ ਗਿਆ ਸੀ ਜਿਹਦੀ ਸਾਡੇ ਕੋਲ ਵੀਡੀਓ ਫੁਟੇਜ ਵੀ ਹੈਗੀ ਆ ਪੇਸ਼ੈਂਟ ਨੂੰ ਬੰਨਿਆ ਹੋਇਆ ਆ ਵੀਡੀਓ ਫੁਟੇਜ ਹੈ ਤੁਹਾਡੇ ਕੋਲ ਦਿਖਾ ਸਕਦਾ ਹਾਂਜੀ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗੀ ਮੈਂ ਤੁਹਾਨੂੰ ਦਿਖਾ ਦਿੰਦਾ ਬ੍ਰਦਰ ਗਏ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਸਾਡੇ ਨਾਲ ਕਾਫੀ ਬਹਿਸ ਹੋਈ ਵੀ ਸਾਨੂੰ ਪੇਸ਼ੈਂਟ ਅੱਜ ਇਹਨਾਂ ਨੇ ਸਾਨੂੰ ਦੁਪਹਿਰੇ ਜਦੋਂ ਇਹਨਾਂ ਨੇ ਡਿਕਲੇਅਰ ਕੀਤਾ ਕਿ ਹਾਂ ਇੱਦਾਂ ਡੈਥ ਹੋ ਗਈ ਉਸ ਤੋਂ 10 ਮਿੰਟ ਪਹਿਲਾਂ ਸਾਡੇ ਕੋਲ ਮੈਡੀਸਿਨ ਦੇ ਪੈਸੇ ਜਮ੍ਹਾਂ ਕਰਵਾਏ ਕਿੰਨੇ ਕਰਵਾਏ ਸੀ ਤੁਸੀਂ ਨੀਅਰ ਅਬਾਊਟ 20,000 ਅੱਜ 20,000 ਰੁਪਇਆ ਜਮ੍ਹਾਂ ਕਰਵਾਇਆ ਉਦੋਂ ਇਹਨਾਂ ਨੇ ਕਿਹਾ ਸੀ ਕਿ ਸਾਡਾ ਯਾਨੀ ਵੀ ਟ੍ਰੀਟਮੈਂਟ ਚੱਲਦਾ ਪਿਆ ਵਾ ਠੀਕ ਆ ਇੰਪਰੂਵਮੈਂਟ ਵੀ ਹੈਗੀ ਆ ਅਤੇ ਮੈਡੀਸਿਨ ਦੇਣੀ ਆ ਅਤੇ 20,000 ਰੁਪਏ ਜਮ੍ਹਾਂ ਕਰਾ ਦਿਓ ਅਸੀਂ 20,000 ਜਮ੍ਹਾਂ ਕਰਵਾ ਕੇ ਜਦੋਂ ਅਸੀਂ ਆਏ ਅਤੇ ਸਿਰਫ ਇੱਕ ਉਹੀ ਬਿੱਲ ਆ ਜਿਹੜਾ ਇਹਨਾਂ ਨੇ ਸਾਨੂੰ ਅੱਜ ਦਿੱਤਾ ਉਹ ਵੀ ਜਦੋਂ ਅਸੀਂ ਉਹਨਾਂ ਕਿਹਾ ਵੀ ਮੈਡੀਸਿਨ ਜਿਹੜੀਆਂ ਦਿੰਦੇ ਹਾਂ ਸਾਨੂੰ ਉਹਦੀ ਰਸੀਦ ਉਹਨਾਂ ਨੇ ਸਲਿੱਪ ਕੱਟ ਕੇ ਦੇ ਦਿੱਤੀ ਅਤੇ ਉਸ ਤੋਂ ਬਾਅਦ ਜਦੋਂ ਅਸੀਂ ਪੈਸੇ ਜਮ੍ਹਾਂ ਕਰਵਾ ਕੇ ਮੈਡੀਸਿਨ ਜਿਹੜੀ ਆ ਉਹ ਲੈ ਗਏ ਆ ਖੁਦ ਹੀ ਲੈ ਕੇ ਜਾਂਦੇ ਮੈਡੀਸਿਨ ਵੀ ਸਾਨੂੰ ਨਹੀਂ ਅਤੇ ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਆ ਕੇ ਕਹਿੰਦਾ ਜੀ ਤੁਹਾਡਾ ਪੇਸ਼ੈਂਟ ਹੈ ਨਹੀਂ ਵੀ ਤੁਸੀਂ ਉਹਨੂੰ ਉਹਦੀ ਡੈਥ ਹੋ ਗਈ ਹੈ ਤੁਹਾਡੇ ਪੇਸ਼ੈਂਟ ਕੋਲ ਅੰਦਰ ਮੋਬਾਈਲ ਨਹੀਂ ਸੀਗਾ ਕਿਉਂਕਿ ਕੋਈ ਵੀ ਹਸਪੀਟਲਾਂ ਦੇ ਵਿੱਚ ਇਦਾਂ ਹੈਗਾ ਕਿ ਵੀਡੀਓ ਕਾਲਿੰਗ ਦੇ ਉੱਤੇ ਵੀ ਆ ਰਹੇ ਆ ਸਿਵਲ ਹਸਪੀਟਲ ਜਦੋਂ ਕਪੂਰਥਲਾ ਵਿੱਚ ਸੀ ਉੱਥੇ ਸਾਡਾ ਪੇਸ਼ੈਂਟ ਸਾਨੂੰ ਡੇਲੀ ਹਰ ਟਾਈਮ ਜਦੋਂ ਅਸੀਂ ਫੋਨ ਕਰਨਾ ਚਾਹੁੰਦੇ ਸੀ ਫੋਨ ਵੀ ਕਰ ਲੈਂਦੇ ਸੀ ਗੱਲ ਵੀ ਕਰ ਲੈਂਦੇ ਸੀ ਆਪਣਾ ਹਾਲ ਚਾਲ ਦੱਸ ਵੀ ਦਿੰਦਾ ਸੀਗਾ ਕੀ ਕਰ ਰਿਹਾ ਕਿੱਦਾਂ ਹੈਗਾ ਸਾਰਾ ਕੁਝ ਸਾਨੂੰ ਰਿਪੋਰਟ ਦਿੰਦਾ ਸੀ ਸਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਵੀ ਪੈਂਦੀ ਸੀ ਵੀ ਅਸੀਂ ਨਹੀਂ ਜਾਣਾ ਕੋਈ ਗੱਲ ਪੇਸ਼ੈਂਟ ਸਾਡਾ ਠੀਕ ਹੈ ਰਿਪੋਰਟ ਜਿਸ ਦਿਨ ਨੈਗੇਟਿਵ ਆ ਗਈ ਉਸ ਤੋਂ ਬਾਅਦ ਉਹਨਾਂ ਨੇ ਲਿਖ ਕੇ ਦਿੱਤਾ ਕਿ ਯਾਨੀ ਵੀ ਸਕੈਨਿੰਗ ਕਰਵਾ ਲਓ ਪੇਟ ਦੇ ਵਿੱਚ ਥੋੜ੍ਹੀ ਇਨਫੈਕਸ਼ਨ ਆਈ ਕਿ ਉਹਨਾਂ ਨੇ ਵੀ ਇਹੀ ਕਿਹਾ ਕਿ ਖਾਧਾ ਪੀਤਾ ਕੁਛ ਨਹੀਂ ਉਹਦੇ ਕਰਕੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਨੋਰਮਲ ਗੱਲ ਜਦੋਂ ਤੁਸੀਂ ਅੱਜ ਆਪਣੇ ਪੇਸ਼ੈਂਟ ਕੱਲ੍ਹ ਮਿਲੇ ਸੀਗੇ ਆਪਣੇ ਪੇਸ਼ੈਂਟ ਨੂੰ ਮੌਤ ਹੋਣ ਤੋਂ ਪਹਿਲੇ ਉਹਨਾਂ ਨਾਲ ਗੱਲਬਾਤ ਕੀ ਹੋਈ ਸੀ ਤੁਹਾਡੀ ਕਿ ਖਾਣ ਪੀਣ ਨੂੰ ਅੰਦਰ ਕੀ ਕੁਝ ਦਿੰਦੇ ਆ ਤੁਹਾਡਾ ਵੀ ਅਸੀਂ ਤਾਂ ਹਾਲ ਚਾਲ ਪੁੱਛਣਾ ਸੀ ਉਹ ਕਹਿੰਦੇ ਵੀ ਹਾਲ ਚਾਲ ਤਾਂ ਕੀ ਹੈ ਇੱਥੇ ਕੋਈ ਕੇਅਰ ਨਹੀਂ ਕੋਈ ਪੁੱਛਦਾ ਨਹੀਂਗਾ ਇਵਨ ਜੇ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਮੈਨੂੰ ਕੁੱਟਦੇ ਆ ਬੰਨ ਕੇ ਰੱਖਿਆ ਹੋਇਆ ਵਾ ਹਿੱਲਣ ਵੀ ਨਹੀਂ ਸਕਦਾ ਮੈਂ ਅਤੇ ਉਹਨੂੰ ਮੋਸਟਲੀ ਕੱਲ੍ਹ ਪਤਾ ਨਹੀਂ ਕਿੰਨੇ ਦਿਨ ਬਾਅਦ ਉਹਨਾਂ ਨੇ ਅਨਕੋਨਸ਼ੀਅਸ ਪਹਿਲਾਂ ਰੱਖੀ ਰੱਖਿਆ ਕੱਲ੍ਹ ਸਾਡੇ ਨਾਲ ਥੋੜ੍ਹੀ ਦੇਰ ਗੱਲ ਕਰਵਾਈ ਅਸੀਂ ਉਹਨੂੰ ਸਗੋਂ ਮੋਟੀਵੇਟ ਕਰਕੇ ਆਏ ਵੀ ਚੱਲ ਠੀਕ ਹੋ ਜਾਣਾ ਕੱਲ੍ਹ ਤੱਕ ਤੈਨੂੰ ਅਸੀਂ ਹੋਰ ਨੋਰਮਲ ਵਾਰਡ 'ਚ ਸ਼ਿਫਟ ਕਰਵਾ ਦਾਂਗੇ ਬਟ ਅੱਜ ਇਹਨਾਂ ਨੇ ਸਾਡੇ ਨਾਲ ਆ ਕੇ ਮੁਕਰ ਦਵਾਈਆਂ ਡੇਲੀ ਦੀਆਂ ਕਿੰਨੀਆਂ ਕੁ ਲੈ ਕੇ ਦਿੰਦੇ ਸੀਗੇ ਆਪਣੇ ਪੇਸ਼ੈਂਟ ਨੂੰ ਤੁਸੀਂ ਮਿਲ ਕੇ ਪੁੱਛਿਆ ਕਿ ਦਵਾਈਆਂ ਦਿੰਦੇ ਸੀ ਜਿਹੜਾ ਖਰਚਾ ਜਮ੍ਹਾਂ ਕਰਵਾਉਣ ਤੋਂ ਸੈਪਰੇਟਲੀ ਅਸੀਂ 20,000 ਰੁਪਏ ਡੇਲੀ ਮੈਡੀਸਿਨ ਦਾ ਦੇਣ ਰਹੇ ਜੀ ਇਹਨਾਂ ਨੂੰ 20,000 ਡੇਲੀ ਮੈਡੀਸਿਨ ਦਾ ਲੈਂਦੇ ਰਹੇ ਕੇਵਲ ਮੈਡੀਸਿਨ ਦਾ ਬਾਕੀ 50,000 ਬਸ ਇੱਥੇ ਇੱਕ ਹੋਰ ਗੱਲ ਦੱਸਣਾ ਚਾਹੁੰਦੇ ਕਿ ਸਿਵਲ ਹਸਪਤਾਲ ਕਪੂਰਥਲਾ ਵਾਲੇ ਸਰ ਜਿਹੜੇ ਡਾਕਟਰ ਆ ਉਹ ਸਾਰੇ ਜਿਹੜੇ ਬੰਦਿਆਂ ਨੂੰ ਉਹ ਸਿਰਫ ਮਾਨ ਹਸਪੀਟਲ
इन्हों का रिकॉर्ड चंगा नहीं गा। सानू पहलों भी दो पेशेंट साढ़े इत्थे चंगे भले आए आ, मर के चले गए आ, असी मान हस्पताल नहीं लिजाना चाहते, जिस कारण उन्होंने जो सारे ही रिफ्यूज़ किया। इन्होंने साड़ी जिहड़ी रिपोर्ट है ना जिहड़ी थर्ड लैवल की तैयार करके जान बुझ के, देखो जी थर्ड लैवल की रिपोर्ट तैयार करते पे आ, पेशेंट साडा तुर के जाता पाया जी, इतों उतर के सीसीटीवी फुटेज 6 दिन की कढ़ा लो तुर के गया जी, थर्ड जे कंडीशन दसते हो पॉसीबल हैगा कि वह तुर के जाए जी, उन्हू तुर के जाता वह दाखिल हों, गलबात करता साढ़े ना रोज़ गलबात होंगी सी, सिविल हस्पताल से नैगेटिव रिपोर्ट सारिया, इन्हें रिपोर्ट अपन करके चैक करके यदी नैगलीजेंसी करके कि वह नैगेटिव बंदे पॉजिटिव जोड़े करोना पॉजिटिव ज करके इन्होंने जान बुझ के पैसे हेठन के करके उन्होंने करोना मरीज डिकलेयर करके अज उन्हू मौत दे हल कर दिता। सिर्फ कारण की सगा कि इन्हें साढ़े को पैसे अलावा 50,000 जी लैन तो बाद 20,000 रुपया जोड़ा मेडिसन के नाम से मंगया उन्होंने जमा कराने के देरी होगी, 5 मिनट की देरी होगी, 5-10 मिनट की देरी होगी जमा करा के कहता कहता तुम अपने मरीज नहीं हूँ वो लाश लै चो, ये डॉक्टर के वर्ड सके। अच्छा सर कोविड का नहीं, वो डैथ हुई उन्होंने ना, इन्होंने एक्सैसिव ऑक्सीजन देती तो वो लंग्स फट गए, वो भी उदों दी जो असी क्या भी बंदा रैफर कर दो साडा को नहीं तुम करना, इन्हें ऑक्सीजन बधाती वो लंग्स जे बिल्कुल अंदर कलैप्स हो गए। हूँ देखो जी 4 घंटे फिर इन्होंने सू डेड बॉडी दी, सू डेड बॉडी का सौदा कर लग पाया, फिर कहता 2-4 लाख रुपया मेरा पेंडिंग होर कराओ जमा, अं क्या 6-1 हफ्ते के 5.5 लाख जमा करा चुके हैं, बिल ये नहीं दिता, सीधा ये नहीं दिता, मैडिकल समरी पेशेंट की यही नहीं दिता कि होर ना दिखा लो, फिर दबके मारता बाउंसर रखे गुंडागर्दी सारे की कुटमार साढ़े तो आ सट्टा सुट्टा मारियां इन्होंने, आ देखो इधर आ इधर मेरे शायद मुँह से भी होने आ इधर भी आ इधर शायद आ कुछ आ नो नू महाराज इन्हें कुटमार की साड़ी के, फिर बाद इन्होंने वह 3 गड्डियां गुंडे भर के लिया, देखो गड्डियां तुम दिखा दें, एक वो गड्डी अं जान नहीं दी 60 की ते 2 गड्डियां एदियां आ एंडेवर एंडेवर ते थार थार नु एक्टिवा दा नंबर लगा हुआ आ थार ते गैंगस्टर मुंडे दे नाल आ सारे क्रिमिनल कहंदे साडे परचे दा पता कर लो इत्थों उठोगे ते इत्थों तुहानू लम्मे पा के जाइए उल्टा दा ये भी जा रहा है कि पुलिस उत्थे मौजूद सी जे जे झगड़ा होया पुलिस दी मौजूदगी च सीसीटीवी कढ़ा लो पुलिस मौजूद सी पुलिस ने एक एक्शन नहीं लिया आके जी साडे आईओ साहब होणगे फिर कहंदे साडे एसएचओ साहब होणगे फिर कहंदे साडे डिप्टी साहब होणगे किसी ने कोई एक्शन नहीं लिया सानू कहंदे जिन्ना चिर तुसीं लिखती नहीं दिंदे असीं कुछ नहीं कर सकदे पुलिस दी मौजूदगी दे विच सारे अफसर भी इत्थे आ चुके कारवाई फिर भी नहीं हो रही पुलिस दी मौजूदगी च सानू खुद मैनू भाई होणां नू इह गल कहा कि तुसीं अंदर आओ तां सही तुहाडे टीके ला के तुहानू वी मार देणा असीं हुण असीं मीडिया दे बंदे जिन्ने चलो ਸਾਡੇ ਕੋਲ ਪੁੱਛਣਾ ਤੁਸੀਂ ਦੋਨਾਂ ਸਾਈਡ ਦੀ ਸੁਣਨੀ ਆ ਜਦੋਂ ਲੇਡੀਜ਼ ਅੱਗੇ ਗਈਆਂ ਇਹਨਾਂ ਦੇ ਬਾਉਂਸਰਾਂ ਨੇ ਤੱਕੇ ਮਾਰ ਮਾਰ ਕੇ ਬਾਹਰ ਕੱਢ ਕੇ ਇੱਥੇ ਹਸਪੀਟਲ ਸੁੱਟੇ ਚਾਹੇ ਤੁਸੀਂ ਕਨਫਰਮ ਕਰ ਲਓ ਫੋਟੋ ਦਿਖਾ ਦਿਓ ਉਹਨੂੰ ਇਹਨਾਂ ਗੱਡੀਆਂ ਤਰਾਸ਼ੀਆਂ ਮੈਨੂੰ ਲੱਗਦਾ ਕਿ ਇਸ ਹਸਪੀਟਲ ਦੇ ਉੱਤੇ ਕਾਰਵਾਈ ਹੋ ਗਈ ਕਿਉਂਕਿ ਪਹਿਲੇ ਵੀ ਇਹ ਵਿਵਾਦਾਂ ਦੇ ਵਿੱਚ ਰਿਹਾ ਸਰ ਵਿਵਾਦਾਂ ਜਿਹੇ ਚ ਇੱਕ ਸਕੈਮ ਆ ਬੜਾ ਤਗੜਾ ਇਹ ਸਾਰਾ ਸਿਸਟਮ ਬੜੀ ਤਗੜੀ ਚੇਨ ਆ ਉੱਥੋਂ ਨੈਗੇਟਿਵ ਪੇਸ਼ੈਂਟ ਨੂੰ ਇਹ ਸੀਰੀਅਸ ਕਹਿ ਕੇ ਨਾ ਉਹਦੀ ਰਿਪੋਰਟ ਬੰਦਾ ਠੀਕ ਹੋਊਗਾ ਉਹਦੀ ਰਿਪੋਰਟ ਕਹੂਗੀ ਕਿ ਇਹ ਲੈਵਲ 3 ਦਾ ਟ੍ਰੀਟਮੈਂਟ ਕਰੋ ਇਹਦਾ ਉਹ ਲੈਵਲ 3 ਦੇ ਲਾਇਸੈਂਸ ਇਹਨੇ ਗਵਰਨਮੈਂਟ ਤੋਂ ਕਿਸੇ ਤਰ੍ਹਾਂ ਪੈਸੇ ਦੇ ਕੇ ਲਿਆ ਵਾ ਅਮਿਤ ਕੁਮਾਰ ਦੀ ਹਾਂਜੀ ਆ ਸਾਡੇ ਕੋਲ ਰਿਪੋਰਟ ਦੇਖੋ ਸਰਕਾਰੀ ਰਿਪੋਰਟ ਕਹਿੰਦੀ ਨੈਗੇਟਿਵ ਆ ਇਹ ਸਾਡਾ ਪੇਸ਼ੈਂਟ ਰੈਫਰ ਕਰਦੇ ਪਏ ਸਿਵਲ ਵਾਲੇ ਹਾਂਜੀ ਫਿਰ ਇਹ ਕਹਿੰਦੇ ਮੈਂ ਆ ਬੰਦਾ ਆ ਜੀ ਸਾਡਾ ਫਿਰ ਕਹਿੰਦੇ ਗਵਰਨਮੈਂਟ ਵੱਲੋਂ ਜਿਹੜਾ ਹਾਂਜੀ ਜਿੰਨੇ ਇਹਨਾਂ ਨੇ ਸਾਰੇ ਪਟਿਆਲੇ ਵਾਲੀ ਫਾਈਨਲ ਰਿਪੋਰਟ ਆ ਇਹ ਜਿਹੜੇ 3 ਟੈਸਟਾਂ ਤੋਂ ਬਾਅਦ ਹੁੰਦੀ ਹੈ ਹਾਂਜੀ ਫਿਰ ਇਹਨਾਂ ਨੇ ਸਾਡਾ ਸਿਸਟਮ ਇਹਨਾਂ ਨੇ ਇਦਾਂ ਖਰਾਬ ਕੀਤਾ ਸਾਨੂੰ ਅਟੈਂਡ ਨਹੀਂ ਕਰਨ ਦਿੱਤਾ ਸਾਰਿਆਂ ਨੂੰ ਅਨਕੌਂਸ਼ੀਅਸ ਕਰ ਦਿੱਤਾ ਹਾਂਜੀ ਇਦਾਂ ਦਾ ਸਾਡਾ ਇਹਨੇ ਸਿਸਟਮ ਕੀਤਾ ਅਸੀਂ ਕਹਿੰਦੇ ਇਹਦੇ ਨਾਲ ਗੋ ਬਣ ਦੀ ਕਾਰਵਾਈ ਕਰੇ ਇਹ ਸਾਡੇ ਨਾਲ ਹੋ ਗਿਆ ਬਹੁਤਿਆਂ ਨਾਲ ਹੁੰਦਾ ਕੋਈ ਬੋਲਦਾ ਨਹੀਂ ਸਾਰੇ ਦੀ ਗੁੰਡਾਗਰਦੀ ਬਹੁਤ ਆ ਹੁਣ ਅਸੀਂ ਚਲੋ ਹੱਥ ਜੋੜਦੇ ਹਾਂ ਇਨਸਾਫ ਲਈ ਸਾਡੇ ਨਾਲ ਇਨਸਾਫ ਹੋਵੇ ਬੰਦੇ ਦਾ ਅਸੀਂ ਪੋਸਟਮਾਰਟਮ ਕਰਾਉਣਾ ਇੰਨਾ ਚਿਰ ਇਹਨੇ ਸਾਨੂੰ ਉਹਨੇ ਕਿਸ ਤਰ੍ਹਾਂ ਦਾ ਇਹਨੇ ਟ੍ਰੀਟਮੈਂਟ ਦਿੱਤਾ ਕਿ ਅੱਧਾ ਘੰਟਾ ਪਹਿਲਾਂ ਸਾਨੂੰ ਪੇਮੈਂਟ ਲੈਣ ਲੱਗਾ ਕਹਿੰਦਾ ਠੀਕ ਆ ਮੁੜ ਕੇ ਕਹਿੰਦਾ ਉਹ ਗੁਰਦੇ ਫੜ ਗਏ ਕੀ ਲੱਗਦਾ ਕਿ ਤੁਹਾਨੂੰ ਕਿ ਕੈਪਟਨ ਸਰਕਾਰ ਜਾਂ ਸਿਹਤ ਮੰਤਰੀ ਇਸ ਹਸਪੀਟਲ ਦੇ ਉੱਤੇ ਕਾਰਵਾਈ ਕਰਨਗੇ ਮੈਂ ਇੱਕ ਉਮੀਦ ਹੁੰਦੀ ਸਰਕਾਰ ਤੋਂ ਪ੍ਰਸ਼ਾਸਨ ਤੋਂ ਹਰੇਕ ਬੰਦਾ ਮੰਗ ਕਰਦਾ ਅਸੀਂ ਇੱਥੇ ਮੇਰੇ ਕੋਲ ਤੁਸੀਂ ਡਿਟੇਲ ਮੇਰੇ ਫੋਨ ਦੀਆਂ ਦੇਖ ਲਿਓ ਡੀਸੀ ਕਪੂਰਥਲਾ ਜਲੰਧਰ ਨੂੰ ਮੈਂ ਫੋਨ ਕਰਦਾ ਰਿਹਾ ਤੁਹਾਡੇ ਮੀਡੀਆ ਕਰਮੀ ਦੀ ਹਾਜ਼ਰੀ 'ਚ ਵੀ ਉਹ ਤੋਂ ਪਹਿਲਾਂ ਵੀ ਜਦੋਂ ਕੋਈ ਨਹੀਂ ਸੀ ਆਇਆ ਵੀ ਸਾਨੂੰ ਪੇਸ਼ੈਂਟ ਨਹੀਂ ਦਿੰਦੇ ਸਾਨੂੰ ਪੇਸ਼ੈਂਟ ਨਹੀਂ ਦਿੰਦੇ ਪਰ ਇਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਨਾ ਸਾਡਾ ਫੋਨ ਵੀ ਨਹੀਂ ਅਟੈਂਡ ਕੀਤਾ ਇਹ ਡਿਪਟੀ ਕਮਿਸ਼ਨਰ ਦੇ ਆਫਿਸ ਦੀ ਗੱਲ ਆ ਮੇਰੇ ਕੋਲ ਡਿਟੇਲ ਪਈ ਆ ਤੁਸੀਂ ਕਢਾ ਸਕਦੇ ਜਦੋਂ ਮਰਜ਼ੀ ਮੈਡੀਕਲ ਰਿਕਾਰਡ ਸਾਰਾ ਇਹਨਾਂ ਦੇ ਕੋਲ ਆ ਹੁਣ ਸਾਨੂੰ ਕਹਿੰਦੇ ਰਸੀਦਾਂ ਦੇ ਦਿੰਦੇ ਰਸੀਦਾਂ ਸਾਰੀਆਂ 1.25 ਲੱਖ ਦੀਆਂ ਰਸੀਦਾਂ ਬਣਾਉਣ ਦੇ 5-5.5 ਲੱਖ ਰੁਪਈਆ ਲੈ ਚੁੱਕੇ ਉਦੋਂ ਦਾ ਕੋਈ ਇਹ ਰਸੀਦ ਨਹੀਂ ਦਿੰਦੇ ਕੋਈ ਇਹ ਸਮਰੀ ਨਹੀਂ ਦਿੰਦੇ ਮੈਡੀਕਲ ਦੀ ਵੀ ਕਿਤੇ ਦਿਖਾ ਹੀ ਨਾ ਲਵੇ ਕਿਸੇ ਨੂੰ ਪੁਲਿਸ ਨੂੰ ਤੁਸੀਂ ਸੱਦਿਆ ਸੀਗਾ ਕਿ ਡਾਕਟਰ ਨੇ ਸੱਦਿਆ ਦੇਖੋ ਪੁਲਿਸ ਨੂੰ ਅਸੀਂ ਫੋਨ ਕਰਦੇ ਨੇ ਪੁਲਿਸ ਨਹੀਂ ਪਹੁੰਚੀ ਡਾਕਟਰ ਨੇ ਫੋਨ ਕੀਤਾ 2 ਗੱਡੀਆਂ ਆ ਗਈਆਂ ਪੁਲਿਸ ਦੀਆਂ ਡਾਕਟਰ ਉਹਨਾਂ ਦੇ ਅੱਛਾ ਪੁਲਿਸ ਉਹਨਾਂ ਦੇ ਬਾਉਂਸਰਾਂ ਨੂੰ ਬਚਾ ਕੇ ਉਹਨਾਂ ਦੇ ਗੁੰਡਿਆਂ ਨੂੰ ਬਚਾ ਕੇ ਪਿੱਛੋਂ ਦੀ ਕੱਢ ਦਿੱਤਾ
ਹਸਪੀਟਲ ਦੇ ਤੇ ਸਾਨੂੰ ਇੱਥੇ ਰੋਕ ਲਿਆ ਰਿਪੋਰਟਾਂ ਲੈ ਕੇ ਆਏ ਆ ਡਾਕਟਰਾਂ ਦੀ ਇਹਨਾਂ ਨੇ ਮੁੜ ਕੇ ਦੋ ਪੇਸ਼ੈਂਟ ਤੋਂ ਆਇਆ ਜਿਹੜੇ ਗੈਂਗਸਟਰ ਬੰਦਾ ਕਹਿੰਦਾ ਮੈਂ ਦਾਖਲ ਹੋਣ ਲਈ ਦਿੱਲੀ ਤੋਂ ਆਇਆ ਉਹਦੇ ਕੋਲ ਕੋਈ ਨੈਗੇਟਿਵ ਰਿਪੋਰਟ ਨਹੀਂ ਦਿੱਲੀ ਦੇ ਵਿੱਚ ਕਰਫਿਊ ਲੱਗਾ ਪਿਆ ਉਹ ਕਿੱਦਾਂ ਪੋਸੀਬਲ ਆ ਬੰਦਾ ਇੱਥੇ ਆਇਆ ਗੈਂਗਸਟਰ ਮੁੰਡੇ ਸੀ ਸਾਨੂੰ ਹਿਸਟਰੀ ਦਿੱਤੀ ਨਹੀਂ ਗਈ ਮੰਗ ਤੋਂ ਬਾਅਦ ਵੀ ਉਹ ਬੰਦਾ ਆਪਣੀ ਫਾਈਲ ਸਾਰੀ ਚੱਕ ਕੇ ਸਾਨੂੰ ਦਿਖਾਉਣ ਆ ਗਿਆ ਉਹ ਇਹਨਾਂ ਦੇ ਕਹਿਣ ਤੇ ਆ ਗਿਆ ਅਸੀਂ ਇਹਨਾਂ ਦੀ ਹਾਜ਼ਰੀ ਤੇ ਪੁੱਛਿਆ ਕਿ ਤੁਹਾਨੂੰ ਕਿੱਦਾਂ ਮਿਲ ਗਿਆ ਜਿੰਨੇ ਗੈਂਗਸਟਰ ਸੀ ਨਾ ਇਹਨਾਂ ਨੇ ਇੱਕ ਤਰੀਕਾ ਬਣਾਇਆ ਕਿ ਉਹਨਾਂ ਦੀ ਅਸੀਂ ਮੈਡੀਕਲ ਫਾਈਲਾਂ ਬਣਾ ਦਿੰਦੇ ਹਾਂ ਵੀ ਸਾਡੇ ਪੇਸ਼ੈਂਟ ਆ ਉਹ ਪੇਸ਼ੈਂਟ ਲੈ ਕੇ ਅਸੀਂ ਜੋ ਦੇਖੇ ਤੇ ਉਹ ਬੰਦੇ ਦੇ ਹੁਣੇ ਦੀ ਐਡਮਿਟ ਹੁਣੇ ਉਹਨੂੰ ਫਾਈਲ ਦੇ ਦਿੱਤੀ ਸਾਰੀ ਕਲੀਅਰ ਕਰਕੇ ਵੀ ਇਹ ਨੈਗੇਟਿਵ ਆ ਮੈਂ ਕਿਹਾ ਇੱਕ ਮਿੰਟ 'ਚ ਐਡਮਿਟ ਹੋਣਾ ਇੱਕ ਮਿੰਟ 'ਚ ਮਤਲਬ ਇਹਨਾਂ ਦਾ ਸਕੀਮ ਸੀ ਕਿ ਜਿਹੜੇ ਬੰਦੇ ਸਾਰੇ ਸੱਦੇ ਆ ਅਸੀਂ ਫਾਈਲਾਂ ਬਣਾ ਕੇ ਕੱਢ ਦਿੰਦੇ ਉਹਨੂੰ ਫੜਿਆ ਤੇ ਉਹ ਭੱਜ ਕੇ ਤੇ ਪਿੱਛੋਂ ਦੀ ਕੱਢਤਾ ਇਹਨਾਂ ਨੇ ਕੀ ਲੱਗਦਾ ਹੈ ਕਿ ਲੋਕਾਂ ਦੇ ਕੋਲੋਂ ਇਹ ਸਿਰਫ ਪੈਸੇ ਬਟੋਰਨ ਦੇ ਲਈ ਇਹ ਹਸਪੀਟਲ ਖੁੱਲਾ ਮੈਂ ਦੱਸਦਾ ਜੀ ਕੋਵਿਡ ਦੇ ਵਿੱਚ ਇੱਕ ਬੜਾ ਤਗੜਾ ਕੋਵਿਡ ਦੇ ਨਾਂ ਦੇ ਉੱਤੇ ਇੱਕ ਬੜੀ ਤਗੜਾ ਬਿਜ਼ਨਸ ਹੋਣ ਡਿਆ ਇਹ ਬਿਜ਼ਨਸ ਦੇ ਵਿੱਚ ਸਾਰਾ ਪ੍ਰਸ਼ਾਸਨ ਸ਼ਾਮਿਲ ਆ ਜਿੰਨੇ ਵੀ ਇਹਨਾਂ ਦੇ ਚੈੱਕ ਕਿਉਂਕਿ ਇਹਨਾਂ ਦੇ ਚੈੱਕ ਇਹਨਾਂ ਦੀ ਸਹਿਮਤੀ ਤੋਂ ਬਿਨਾਂ ਕੋਈ ਨਹੀਂ ਇੰਨੀ ਗੁੰਡਾਗਰਦੀ ਕਰਦਾ ਇਹ ਕਹਿੰਦਾ ਵੀ ਸਾਰਾ ਤੁਸੀਂ ਟ੍ਰੀਟਮੈਂਟ ਮੇਰੇ ਤੋਂ ਇਲਾਵਾ ਤੁਹਾਡਾ ਕੋਈ ਪੇਸ਼ੈਂਟ ਨਹੀਂ ਅਟੈਂਡ ਕਰੂਗਾ ਤਾਂ ਕਿਸੇ ਨੇ ਵੀ ਨਹੀਂ ਕੀਤਾ ਸਰ ਕਿਸੇ ਨੇ ਵੀ ਨਹੀਂ ਕੀਤਾ ਲਾਸਟ ਜਦੋਂ ਅਸੀਂ ਰੈਫਰੈਂਸ ਦਾ ਕਿਹਾ ਤਾਂ ਬੰਦਾ ਇਹਨੇ ਮਾਰ ਦਿੱਤਾ ਸਾਨੂੰ ਕਹਿੰਦਾ ਬੰਦਾ ਮਰ ਗਿਆ ਇਨਸਾਫ ਸਰ ਅਸੀਂ ਤਾਂ ਇੱਕ ਇਹ ਚਾਹੁੰਦੇ ਹਾਂ ਕਿ ਇਹਦੇ ਉੱਤੇ ਬਣਦੀ ਜਿਹੜੀ ਵੀ ਕਾਰਵਾਈ ਆ ਕਾਨੂੰਨੀ ਕਰੋ ਬੇਲਾਪਰਵਾਹੀ ਇਹਨਾਂ ਨੇ ਕੀਤੀ ਬਲੈਕਮੇਲਿੰਗ ਇਹਨਾਂ ਨੇ ਕੀਤੀ ਪੇਸ਼ੈਂਟ ਨੂੰ ਨੈਗੇਟਿਵ ਨੂੰ ਪੋਜ਼ਿਟਿਵ ਦੇ ਕੇ ਉਹਨੂੰ ਟ੍ਰੀਟਮੈਂਟ ਗਲਤ ਦੇ ਕੇ ਸਿਰਫ ਅਤੇ ਸਿਰਫ ਇੱਕ ਪੈਸੇ ਦੀ ਖਾਤਰ ਪੈਸੇ ਜਦਕਿ ਅਸੀਂ ਰੋਜ਼ ਜਮ੍ਹਾਂ ਕਰਾਉਂਦੇ ਇਹਨਾਂ ਨੂੰ ਰੋਜ਼ ਜਮ੍ਹਾਂ ਕਰਾਉਂਦੇ ਅਤੇ ਇਹ ਸਿਰਫ ਪੈਸੇ ਦੀ ਖਾਤਰ ਇਹਨਾਂ ਨੇ ਇਹਨਾਂ ਸਿਸਟਮ ਇਨਸਾਨੀਅਤ ਨਾਂ ਦੀ ਚੀਜ਼ ਕੋਈ ਨਹੀਂ ਮੈਡੀਕਲ ਸਾਰਾ ਸਿਸਟਮ ਇੱਕ ਡਾਕਟਰ ਰੱਬ ਤੋਂ ਬਾਅਦ ਡਾਕਟਰ ਬੰਦਾ ਸੋਚਦਾ ਵੀ ਡਾਕਟਰ ਕੋਲ ਠੀਕ ਹੈ ਪਰ ਜੇ ਡਾਕਟਰ ਇੱਦਾਂ ਦੇ ਬੰਦੇ ਆ ਤਾਂ ਮੇਰੇ ਖਿਆਲ 'ਚ ਡਾਕਟਰ ਤੋਂ ਵੀ ਵਿਸ਼ਵਾਸ ਨਹੀਂ ਕਿਸੇ ਸਾਡੀ ਇਹ ਵੀ ਮੰਗ ਆ ਸਾਰੇ ਪੰਜਾਬ ਵਾਸੀਆਂ ਕੋਲ ਕਿ ਇਸ ਮਾਨ ਹਸਪੀਟਲ ਪਤਾਲ ਦੇ ਵਿੱਚ ਆਪਣੇ ਬੱਚਿਆਂ ਨੂੰ ਜਾਂ ਆਪਣੇ ਘਰ ਵਾਲਿਆਂ ਨੂੰ ਲੈ ਕੇ ਨਾ ਆਓ ਕਿਉਂਕਿ ਇੱਥੇ ਬੰਦਾ ਤੁਸੀਂ ਸਿਹਤਮੰਦ ਲੈ ਕੇ ਆਓਗੇ ਪਰ ਲਾਸ਼ ਲੈ ਕੇ ਜਾਓਗੇ ਹਸਪੀਟਲ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦਾ ਹੈ ਕੀ ਗੱਲ ਹੈ ਕਿ ਇਹਦੇ ਉੱਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ ਕਿ ਡਾਕਟਰ ਦੇ ਕਿਸੇ ਉੱਪਰਲੇ ਅਧਿਕਾਰੀਆਂ ਦੇ ਨਾਲ ਇਹ ਸਾਂਝਗਾਠ ਹੈ ਕਿ ਇਹਨਾਂ ਦੀ ਵੱਡੀ ਅਪਰੋਚ ਹੋਣ ਦਾ ਕਰਕੇ ਇਸ ਹਸਪੀਟਲ ਦੇ ਉੱਤੇ ਵਾਰ ਵਾਰ ਕਾਰਵਾਈ ਕਿਉਂ ਨਹੀਂ ਹੁੰਦੀ ਇਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਲੰਧਰ ਤੋਂ ਕੈਮਰਾਮੈਨ ਸਾਜਨ ਦੇ ਨਾਲ ਰਵੀ ਗਿੱਲ ਦੀ ਰਿਪੋਰਟ ਦੁੱਖ ਤੋਂ ਨਾ ਘਬਰਾਓ ਸਾਨੂੰ ਫੋਨ ਲਗਾਓ ਗੁਰੂ ਅਜਮੇਰੀ ਬਾਬਾ ਜੀ MBA ਕਰਨ ਤੋਂ ਬਾਅਦ ਨੌਕਰੀ ਦੀ ਮੈਂ ਇੱਧਰ ਉੱਧਰ ਬਹੁਤ ਧੱਕੇ ਖਾਧੇ ਪਰ ਮੇਰੀ ਕਿਤੇ ਵੀ ਕੋਈ ਗੱਲ ਨਹੀਂ ਬਣੀ ਫਿਰ ਇੱਕ ਦਿਨ ਮੈਨੂੰ ਮੇਰੇ ਯਾਰ ਦੋਸਤ ਨੇ ਬਾਬਾ ਜੀ ਬਾਰੇ ਦੱਸਿਆ ਫਿਰ ਕੀ ਫਿਰ ਮੈਂ ਬਾਬਾ ਜੀ ਕੋਲ ਗਿਆ ਬਾਬਾ ਜੀ ਦੀ ਤਾਂ ਐਸੀ ਮਿਹਰ ਉਹਨਾਂ ਨੇ ਤਾਂ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ ਅੱਜ ਦੇਖੋ ਮੈਂ ਨੌਕਰੀ ਨਹੀਂ ਆਪਣਾ ਬਿਜ਼ਨਸ ਕਰ ਰਿਹਾ ਧੰਨਵਾਦ ਬਾਬਾ ਜੀ ਕਾਲੇ ਇਲਮ ਨਾਲ ਕੁਛ ਘੰਟਿਆਂ 'ਚ ਹੀ ਸਮਾਧਾਨ ਗਰੰਟੀ ਦੇ ਨਾਲ ਹਰ ਇਲਮ ਦੇ ਮਾਹਿਰ ਮੈਂ ਆਪਣੀ ਲਵ ਮੈਰਿਜ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ ਬਹੁਤ ਜਗ੍ਹਾ ਜਗ੍ਹਾ ਘੁੰਮੀ ਪਰ ਕੋਈ ਸਮਾਧਾਨ ਨਹੀਂ ਮਿਲਿਆ ਫਿਰ ਮੈਨੂੰ ਕਿਸੇ ਨੇ ਬਾਬਾ ਜੀ ਦੇ ਬਾਰੇ ਦੱਸਿਆ ਮੈਂ ਬਾਬਾ ਜੀ ਦੇ ਦਰਬਾਰ ਗਈ ਬਾਬਾ ਜੀ ਨੇ ਤਾਂ ਕੁਝ ਘੰਟਿਆਂ ਵਿੱਚ ਹੀ ਮੇਰੀ ਸਾਰੀ ਸਮੱਸਿਆ ਦਾ ਸਮਾਧਾਨ ਕਰ ਦਿੱਤਾ ਮੇਰਾ ਵਿਆਹ ਉੱਥੇ ਪੱਕਾ ਹੋ ਗਿਆ ਜਿੱਥੇ ਮੈਂ ਚਾਹੁੰਦੀ ਸੀ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਬਾਬਾ ਜੀ ਜਿਸ ਤਰ੍ਹਾਂ ਨੌਕਰੀ ਕਾਰੋਬਾਰ ਵਿਦੇਸ਼ ਯਾਤਰਾ ਗ੍ਰਹਿ ਕਲੇਸ਼ ਲਵ ਮੈਰਿਜ ਸਮੱਸਿਆ ਜਾਦੂ ਟੋਣਾ ਕੀਤਾ ਕਰਾਇਆ ਸੌਂਕਣ ਦੁਸ਼ਮਣ ਦਾ ਸਰਵਨਾਸ਼ ਕਰਵਾਓ ਉਹ ਵੀ ਘਰ ਬੈਠੇ ਵਸ਼ੀਕਰਨ ਮੁਟਕਰਨੀ ਦੇ ਸੁਪਰ ਸਪੈਸ਼ਲਿਸਟ ਮੇਰਾ ਹਮੇਸ਼ਾ ਘਰ ਵਿੱਚ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਮੇਰੀ ਘਰ ਵਾਲੀ ਸੋਚਦੀ ਸੀ ਕਿ ਮੇਰਾ ਕਿਸੇ ਹੋਰ ਨਾਲ ਚੱਕਰ ਚੱਲ ਰਿਹਾ ਹੈ ਮੈਂ ਬਹੁਤ ਪਰੇਸ਼ਾਨ ਰਹਿਣ ਲੱਗਿਆ ਇੱਕ ਦਿਨ ਮੈਂ ਬਾਬਾ ਜੀ ਦੇ ਦਰਬਾਰ ਚਲਾ ਗਿਆ ਤੇ ਬਾਬਾ ਜੀ ਨੇ ਮੈਨੂੰ ਇੱਕ ਛੋਟਾ ਜਿਹਾ ਉਪਾਅ ਦੱਸਿਆ ਉਸ ਉਪਾਅ ਦੇ ਨਾਲ ਮੇਰੀ ਜ਼ਿੰਦਗੀ ਖੁਸ਼ਹਾਲ ਰਹਿਣ ਲੱਗੀ ਧੰਨਵਾਦ ਬਾਬਾ ਜੀ ਅੱਜ ਹੀ ਮਿਲੋ ਗੁਰੂ ਅਜਮੇਰੀ ਬਾਬਾ ਜੀ ਨੂੰ ਜਿਨ੍ਹਾਂ ਦਾ ਮੋਬਾਈਲ ਨੰਬਰ ਹੈ 9815460154 ਲੁਧਿਆਣਾ